जी उस्ताद अहमद अली साहब अस्सलाम वालेकुम। वालेकुम अस्सलाम जी। उस्ताद मोहतरम आज तुसा की कर रहे हो? ਅਸੀਂ जनाब अज 85 ਦੇ ਰਿੰਗ ਪਾ ਰਹੇ ਹਾਂ ਜੀ, ਪਿਸਟਨ ਪਾ ਰਹੇ ਹਾਂ ਜੀ। अच्छा पुरानी स्लीपां दे विच नवे रिंग पिस्टन पा रहे हो? ਨਵੇਂ ਰਿੰਗ ਸਲੀਪਾਂ ਘਸੀਆਂ ਕੋਈ ਨਾ, ਸਲੀਪਾਂ ਠੀਕ ਆਂ ਜੀ। ਤੇ ਅਸੀਂ ਜਨਾਬ ਉਹ ਨਵੇਂ ਰਿੰਗ ਪਾ ਰਹੇ ਹਾਂ, ਪਿਸਟਨ ਵੀ ਨਵੇਂ ਪਾ ਰਹੇ ਹਾਂ। अच्छा ਜੀ ਆ ਜੀ, ਇਹ ਹੁਣ ਤੁਹਾਡੇ ਸਾਹਮਣੇ ਤੁਸੀਂ ਆਪਣੀ ਅੱਖੀ ਨਾਲ ਵੇਖ ਲੈ ਸੋ ਜੀ ਇਹ ਅਸੀਂ ਕਿਵੇਂ ਕਰਕੇ ਪੈਨੇ ਆ ਤੇ ਕਿਵੇਂ ਪਾ ਰਹੇ ਹਾਂ। ਇਹ ਉਸਤਾਦ ਜੀ 385 ट्रैक्टर ਦੇ 4 पिस्टन ਹੁੰਦੇ ਨੇ? ਜੀ ਜਨਾਬ ਇਹ 4 ਪਿਸਟਨ ਹੁੰਦੇ ਨੇ ਜੀ। अच्छा ਇਹਨੂੰ 4 ਸਿਲੰਡਰ ਸੱਦਿਆ ਜਾਂਦਾ ਜੀ। ਤੇ ਫੁੱਲ ਬੁਲਾ ਲੈ नंबर है एक नंबर है तू एक नंबर है आ गया आ जाऊंगा बोतल चार्ज बस खाएगा चेक कर लेना तो पता की हुक्म है हाँ सब आगा
रख लो। चल चल